राम सरूपणखी का नॉवल है पिंड की मिट्टी। अंग 17। हनेरा उतरन तक ड्रेन के पुल हेठां गंदे पानी च डिगी पई चंद्र प्रकाश की लाश किसी ने नहीं देखी। सड़क उत्ते आवाजाई की काल सी। पुल उत्तों की गुजरदियां कौन निगाह घुमाउंदा इधर उधर दे पुल थले। सरसरी निगाह कोई चीज़ दिसे भी तो ध्यान नहीं जाता। दिन चढ़े अगले दिन सड़क उत्तों की गुजरन वालिया ने देखा ड्रेन के पुल थले गंदे पानी कोई चिट्टा चिट्टा दिसदा है जिन्हों कुत्ते चिंबड़े हुए है। लोग दूरों ही देखते दे, पुल थले कोई नहीं जाता सी। किसी नूं वेल ही सी जां वेल सी जां लगाओ सी। मरे बंदे नूं देखना भी जिवें गुनाह होवे। पुलिस पार्टी आ जाए तो सौ पुछगिछ करदी है। कई बार तो पुलिस वाले एवें उलझा लेंदे बंदा खाम खा क्यों कोई फसे। देखने वाले एक बिंद ठहरते गुजर जाते कुत्तियां दी खाधी मधोली लाश पूरी तरह बेसियाण हो चुकी सी। कोई पता नहीं लग सकता सी कि किस बंदे दी लाश है। ड्रेन दे पुल तो सज्जे खब्बे निक्कियां फैक्ट्रियां दे कुत्ते बड़े खूंखार सी। मोटे ताजे डेरियां दे करंगाबाड़ी दे कुत्तियां वांग पूरे पले हुए। लाश नूं झइयां लै लै पैंदे ते मांस खाण लई दंदियां कढ के लड़दे। पता लगे तो फैक्ट्रियां दे बंदे मजदूर लाश नूं देखण आए। नेड़े कोई नहीं गया दूरों ही देखते तो फैक्ट्रियां नूं मुड़ जांदे। कुछ बंदे एवें खेतां वल तुरदे तुरदे फिरदे दौलत परदे वी इधर आ खड़े हुए। जो भी आउंदा बहुत ही देर नहीं ठहरता सी। देखदा ते आखन लगदा कौन होया है ते फिर खबर सुन के सुरजन नंबरदार भी आया। उन्हें नेड़े होके लाश नूं देखिया हत्थां पैरां नूं हत्थ भी लाए। मूँह की कोई पछाण नहीं सी। अखां नक कन्न खाधे हुए सी ते चेहरे उत्ते चिक्कड़ दा घसवां लेप सी। वह खासा चिर बैठा रहा सोचता रहा जिवें उहदी समझ कुछ आ रहा हो जिवें उहदी समझ कुछ भी ना आ रहा होवे। उहदी समझ बहुत कुछ आ रहा सी। कोई व्यौंत बन रही सी। वह व्यौंत बना रहा सी कि किवें पुलिस तक यह गल पहुँचाई जाए। वो लाश तो परां होके बैठा सी ते मत्थे ते हाथ रख के सोच ही रहा सी कि पुलिस आप ही आ गई। उन्हां दी जीप ड्रेन दे पुल उत्ते आ खड़ी सी। वह जीप विचों उतरे ते पैरां दी दगड़ दगड़ करदे पलां छिना विच ही पुल थले चिक्कड़ च धसी लाश कोल जा खड़े। इन्हां चार सिपाहियां ते छोटे तानेदार दा इन्ना ही काम सी कि लाश नूं चुकिया कालगढ़ दे हस्पताल च लिजाया जाए। उत्थे जा के सारी कार्रवाई होनी सी। ट्रक आया इस लाश नूं खासे संघर्ष बाद ट्रक च सुट लिया गया। अकालगढ़ जाके उहदी शनाख्त होई। दौलतपुर के नंबरदार सुरजन सिंह ने FIR लिखवाई कि यह उहदा वड्डा पुत अजमेर सिंह है जो कई दिनों तो लापता सी। उहनूं हुण कतल करके ड्रेन के पुल थले सुट दिता गया। कतल करन वाले उहनां दे पिंड दे दो आदमी ने बंत सिंह ते उहदा पुत्र गुरजंट सिंह। वो मेरे शरीक हैं। सारे टब्बर नूं डराउंदे धमकाउंदे रहिंदे सन ते हुण उहनां ने मेरा मुंडा मार दित्ता। लाश का पोस्टमार्टम किया गया। वो सिर च गोलियां दे दो निशान सन। शरीर उत्ते होर किधरे कोई कट नहीं सी। अखां नक ते कन्न खाधे पए सी। शरीर के होर हिस्सों नूं भी खाधा तोड़िया पिया सी जो कुत्तियां जां होर जंगली जानवरां का कारण लगता सी। अंग 18। सुरजन सिंह का मुंडा कई दिनों तो घर नहीं वड़िया सी। वो इंज ही करता हुंदा बिना दस्से पुछे किधरे निकल जाता। कई कई दिन मुड़दा नहीं सी। उहदा घर च होना ना होना इक्को गल सी क्योंकि वह घर च खेती का काम तो करता नहीं सी। ना ही उहदा कोई होर रुझेवा सी। पता नहीं की चाहुंदा सी। नंबरदार ने एक तरह नाल उहदा रस्सा ही ला छड्डिया सी। जा भई मौज कर। छोटा मुंडा दयाल ही खेती च पूरी दिलचस्पी रखता ते सारा सारा दिन खेत ही रहिंदा। उहदे कोल 20 किले जमीन सी। एक नौकर ते एक पाली रख के दयाल खेती करदा। नंबरदार तां नंबरदारी उत्ते रहिंदा सी। नेती अकालगढ़ नूं तुरिया रहिंदा कदे पुलिस थाने च कदे तहसीलदार दी कचहरी जां SDM दे दफ्तर। लोकां दे काम आउणा ते उहनां दे पल्लियों ही खाणा पीणा उहदा शौक सी। लोकां तों पैसे भी लैंदा ते झूठी गवाही दे दिंदा। झूठी गवाही देना जिवें उहदे लई आम गल सी। जिवें वकील उहनूं सिखाउंदा उह अदालत सामने आख दिंदा ते पैर गड्ड के गवाही दिंदा। चंद्र प्रकाश दे कतल वाले दिन अजमेर पिंड नहीं सी ते फिर कई दिन पिंड नहीं आया। जिस दिन सुरजन सिंह ने FIR लिखवाई कि यह लाश उहदे पुत्र अजमेर दी है ते उहनूं उहदे शरीक बंत सिंह ते उहदे पुत्र गुरजंट सिंह ने कतल कीता है तां इह खबर किवें ना किवें अजमेर तक भी पहुँच गई। पहला तो अपने बाप दे इस खतरनाक कारनामे नूं सुन के भयभीत हो गया जिवें उहदी अकल टिकाणे उत्ते ना रही होवे। उह पागल हो गया होवे। फिर दिल धर गया। सोचण लग्या बापू ने कुछ सोच समझ के ही अजिहा बयान लिखाया है।
ਬੰਤੇ ਕਿਆਂ ਨੇ ਝੂਠੀ ਮੂਠੀ ਦਾ ਮੁਕੱਦਮਾ ਬਣਵਾ ਕੇ ਉਹਨਾਂ ਦੇ ਹਿੱਸੇ ਦੀ 5 ਕਿੱਲੇ ਜ਼ਮੀਨ ਹੜੱਪ ਕਰ ਲਈ ਸੀ। ਬਾਪੂ ਨੇ ਕੇਸ ਉਹਨਾਂ ਜਿਵੇਂ ਪਵਾ ਕੇ ਜੱਟ ਬਦਲਾ ਲਿਆ, ਅਜਮੇਰ ਵੀ ਜਿਵੇਂ ਸ਼ੇਰ ਹੋ ਗਿਆ ਹੋਵੇ। ਚਲੋ ਠੀਕ ਹੈ, ਹੁਣ ਆਪਾਂ ਤਾਂ ਬਾਪੂ ਨਾਲ, ਉਹ ਉੱਧਰ ਕਿੱਧਰੋਂ ਹੀ ਭੱਜ ਗਿਆ, ਇਲਾਕਾ ਹੀ ਛੱਡ ਗਿਆ, ਅਤੇ ਜਿਵੇਂ ਸੱਚਮੁੱਚ ਮਰ ਗਿਆ ਹੋਵੇ। ਉਹ ਲੁਕਦਾ ਛਿਪਦਾ 5 ਕੂਲੇ ਪਹੁੰਚਿਆ, ਉੱਥੇ ਜਾ ਕੇ ਕਿਵੇਂ ਨਾ ਕਿਵੇਂ ਟਿਕਾਣਾ ਬਣਾ ਲਿਆ। ਉਹਦਾ ਹੋਟਲ ਵਧੀਆ ਚੱਲ ਨਿਕਲਿਆ ਅਤੇ ਅਸ਼ੋਕ ਕੁਮਾਰ ਨਾਂ ਰੱਖ ਕੇ ਵਿਆਹ ਵੀ ਕਰਵਾ ਲਿਆ। 2 ਜਵਾਕ ਜੰਮੇ। ਅੰਗ 19। ਜਿਸ ਦਿਨ ਚੰਦਰ ਪ੍ਰਕਾਸ਼ ਦਾ ਕਤਲ ਹੋਇਆ, ਉਹ ਤੋਂ ਬਹੁਤ ਦਿਨ ਪਹਿਲਾਂ ਉਹ ਦੌਲਤਪੁਰ ਆ ਕੇ ਗਿਆ ਸੀ। ਉਹਦੀ ਮਾਂ ਬਿਮਾਰ ਸੀ, ਇਸ ਕਰਕੇ ਇਸ ਵਾਰ ਤਾਂ ਉਹ ਕਾਫੀ ਦਿਨ ਲਾ ਗਿਆ ਸੀ। ਨਹੀਂ ਤਾਂ ਪਹਿਲਾਂ ਜਦੋਂ ਕਦੇ ਪਿੰਡ ਦਾ ਗੇੜਾ ਮਾਰਦਾ, 1 ਰਾਤ ਤੋਂ ਵੱਧ ਨਹੀਂ ਕੱਟਦਾ ਸੀ। ਆਉਂਦਾ ਅਤੇ ਮਾਂ ਬਾਪ ਦੇ ਭਰਾਵਾਂ ਨਾਲ ਉਰਲੀਆਂ ਪਰਲੀਆਂ ਮਾਰ ਕੇ ਤੁਰ ਜਾਂਦਾ। ਪਿੰਡ ਅਤੇ ਘਰ ਨਾਲ ਉਹਦਾ ਕੋਈ ਮੋਹ ਨਹੀਂ ਰਹਿ ਗਿਆ ਸੀ। ਉਹ ਤਾਂ 2-2, 3-3 ਮਹੀਨੇ ਪਿੰਡ ਦਾ ਗੇੜਾ ਨਹੀਂ ਮਾਰਦਾ ਸੀ, ਜਿਵੇਂ ਬੁਢਲਾਡੇ ਦਾ ਹੋ ਕੇ ਹੀ ਰਹਿ ਗਿਆ ਹੋਵੇ, ਜਿਵੇਂ ਦਾਤੇ ਵਾਸ ਦਾ ਸਕੂਲ ਉਹਦਾ ਪੱਕਾ ਟਿਕਾਣਾ ਹੋਵੇ। ਵਿਆਹ ਲਈ ਉਹਨੂੰ ਘਰ ਦੇ ਕਹਿਣੋਂ ਹੀ ਹਟ ਗਏ ਸੀ। ਉਹ ਕਿਸੇ ਦੀ ਮੰਨਦਾ ਤਾਂ ਹੈ ਨਹੀਂ ਸੀ, ਆਪ ਹੁਦਰੀਆਂ ਕਰਦਾ, ਵਿਆਹ ਦੇ ਨਾਂ ਨੂੰ ਮੁਸਕਰਾ ਛੱਡਦਾ। ਕਦੇ ਆਖਦਾ, ਆਹ 2 ਵਿਆਹੇ ਤਾਂ ਹੋਏ ਨੇ, 2-2 ਬਹੂਆਂ ਘਰ ਨੇ, ਤੇਰੀ ਵੀ, ਤੇਰੇ ਮਾਂ, ਤੀਜੀ ਕਿਹੜਾ ਫਿਰ ਤੇਰੇ ਕੋਲ ਰਹੂਗੀ, ਉਹ ਤਾਂ ਮੇਰੇ ਨਾਲ ਜਾਊ ਜਿੱਥੇ ਮੈਂ ਮਾਸਟਰ ਲੱਗਿਆ ਹੋਊਂ। ਮਾਂ ਜਵਾਬ ਕਰਦੀ, ਚਾਹੇ ਤੂੰ ਕਹੀਂ ਵੀ ਰਹਿ ਭਾਈ, ਬਹੂ ਤਾਂ ਮਾਰੀ ਹੋ ਗਈ, ਉਹ ਤੈਨੂੰ ਥੋੜ੍ਹਾ ਵਿਆਹਣੀ ਹੈ, ਉਹ ਤਾਂ ਮੈਨੂੰ ਵਿਆਹਣੀ ਹੈ। ਜਦ ਤਲਕ ਤੂੰ ਮੈਨੂੰ ਬਹੂ ਲਿਆ ਕੇ ਨਹੀਂ ਦੇਵੇਂਗਾ, ਮੈਂ ਮਰਨਾ ਨਹੀਂ। ਕੀ ਉਹ ਦੇਖ ਲੈ ਭਾਈ, ਮਾਂ ਧਮਕੀ ਦਿੰਦੀ, ਇਹ ਤਾਂ ਚੰਗੀ ਗੱਲ ਹੈ ਮਾਂ, ਤੂੰ ਕਾਹਨੂੰ ਮਰੇ, ਵੇਖ ਮੂੰਹ ਤੋਂ ਮਤਲਬ ਨਹੀਂ ਸਮਝਾ, ਮੇਰੀ ਜਾਨ ਨਹੀਂ ਨਿਕਲੇਗੀ ਤਬ ਤਲਕ, ਜਦੋਂ ਤੇਰੀ ਜਾਨ ਕੱਢਣੀ ਹੋਈ ਉਦੋਂ ਚੰਗਾ ਮੈਂ ਬਹੂ ਲੈ ਆਊਂਗਾ। ਹੁਣ ਤਾਂ ਬੋਲੀ, ਹੁਣ ਨਾ ਬੋਲੀ ਬਸ। ਇਸ ਤਰ੍ਹਾਂ ਹਾਸੇ ਮਜ਼ਾਕ 'ਚ ਚੰਦਰ ਪ੍ਰਕਾਸ਼ ਮਾਂ ਦੀਆਂ ਗੱਲਾਂ ਨੂੰ ਹਵਾ 'ਚ ਉਡਾ ਦਿੰਦਾ। ਮਾਂ ਨੂੰ ਨਹੀਂ ਪਤਾ ਸੀ ਕਿ ਉਹ ਬੁਢਲਾਡੇ ਦੀ ਕੁੜੀ ਜਿਹੜੀ ਦਾਤੇ ਵਾਸ ਉਹਦੇ ਨਾਲ ਪੜ੍ਹਾਉਂਦੀ ਹੈ, ਉਹਦੇ ਨਾਲ ਵਿਆਹ ਕਰਾਏਗਾ, ਉਹ ਜੱਟਾਂ ਦੀ ਕੁੜੀ ਹੈ, ਇੱਧਰ ਦੇ ਜੱਟਾਂ ਨਾਲ ਰਿਸ਼ਤਾ ਜੋੜ ਕੇ ਉਹ ਪੱਕਾ ਪੰਜਾਬੀ ਬਣਨਾ ਚਾਹੁੰਦਾ ਹੈ। ਚੰਦਰ ਪ੍ਰਕਾਸ਼ ਨੂੰ ਸੱਚਮੁੱਚ ਹਰਜੀਤ ਦੇ ਸਾਥ ਦਾ ਅਭਿਮਾਨ ਸੀ, ਇਸੇ ਕਰਕੇ ਮਾਂ ਜਦੋਂ ਵਿਆਹ ਨੂੰ ਆਖਦੀ ਤਾਂ ਗੱਲਾਂ ਨੂੰ ਉਹ ਮਖੌਲ ਦੇ ਰਾਹ ਤੋਰ ਦਿੰਦਾ। ਜਦੋਂ ਕਈ ਮਹੀਨੇ ਦੌਲਤਪੁਰ ਨਹੀਂ ਆਇਆ ਤਾਂ ਘਰਦਿਆਂ ਨੂੰ ਉਹਦੀ ਕੋਈ ਉਡੀਕ ਨਹੀਂ ਸੀ। ਉਹ ਤਾਂ 2-2, 3-3 ਮਹੀਨੇ ਵੀ ਪਿੰਡ ਨਹੀਂ ਵੜਦਾ ਸੀ, ਮਰਜ਼ੀ ਦਾ ਮਾਲਕ ਸੀ, ਜਦੋਂ ਜੀ ਕਰਦਾ ਪਿੰਡ ਆਉਂਦਾ। ਪਰ ਦਾਤੇ ਵਾਸਤੇ ਸਕੂਲ ਵਾਲਿਆਂ ਨੂੰ ਚੰਦਰ ਪ੍ਰਕਾਸ਼ ਦੀ ਚਿੰਤਾ ਹੋਣ ਲੱਗੀ। ਜਦੋਂ ਦੀ ਹਰਜੀਤ ਵਿਆਹ ਕਰਵਾ ਕੇ ਅਤੇ ਬਦਲ ਕੇ ਚਲੀ ਗਈ ਸੀ, ਉਦੋਂ ਤੋਂ ਚੰਦਰ ਪ੍ਰਕਾਸ਼ ਉਖੜਿਆ ਉਖੜਿਆ ਰਹਿੰਦਾ ਸੀ। ਸਕੂਲ 'ਚ ਪਹਿਲਾਂ ਵਾਂਗ ਦੂਜੇ ਅਧਿਆਪਕਾਂ ਨਾਲ ਹੱਸਦਾ ਖੇਡਦਾ ਨਹੀਂ ਸੀ, ਹੱਸਣਾ ਖੇਡਣਾ ਤਾਂ ਕੀ, ਉਹ ਤਾਂ ਗੱਲ ਕਰਨ ਨੂੰ ਵੀ ਹਟ ਗਿਆ। ਸਕੂਲ ਆਉਂਦਾ ਹੈੱਡਮਾਸਟਰ ਦੇ ਕਮਰੇ 'ਚ ਰਜਿਸਟਰ 'ਤੇ ਹਾਜ਼ਰੀ ਲਾਉਣ ਉਪਰੰਤ ਪਰਾਂ ਕਿਧਰੇ ਜਾ ਬੈਠਦਾ। ਸਵੇਰ ਦੀ ਪ੍ਰਾਰਥਨਾ ਤੋਂ ਬਾਅਦ ਆਪਣੀ ਕਲਾਸ 'ਚ ਹੌਲੀ ਹੌਲੀ ਤੁਰ ਕੇ ਜਾਂਦਾ। ਅਧਿਆਪਕਾਂ ਨੂੰ ਪਤਾ ਲੱਗਿਆ ਸੀ ਉਹ ਹੁਣ ਕਲਾਸ ਨੂੰ ਪੜ੍ਹਾਉਂਦਾ ਨਹੀਂ ਹੈ, ਬਸ ਜਾ ਕੇ ਬੈਠਾ ਰਹਿੰਦਾ। ਮੁੰਡੇ ਰੌਲਾ ਪਾਈ ਜਾਣ, ਉਹਨੂੰ ਕੋਈ ਪਰਵਾਹ ਨਹੀਂ, ਉਹਦਾ ਧਿਆਨ ਪਤਾ ਨਹੀਂ ਕਿੱਥੇ ਰਹਿੰਦਾ। ਮੁੰਡਿਆਂ ਦਾ ਸ਼ੋਰ ਜਿਵੇਂ ਉਹਨੂੰ ਸੁਣਦਾ ਹੀ ਨਾ ਹੋਵੇ। ਮੁੰਡਿਆਂ ਕੁੜੀਆਂ 1 ਨੰਬਰ 2 ਨੰਬਰ ਦੀ ਛੁੱਟੀ ਲੈਣ ਲਈ ਉਹਦੀ ਕੁਰਸੀ ਕੋਲ ਆ ਕੇ ਖੜ੍ਹਦੇ, ਹੱਥ ਖੜ੍ਹਾ ਕਰਕੇ ਔਖਾ ਮੀਚ ਕੇ ਸਿਰ ਹਿਲਾਉਂਦਾ, ਬਸ ਪੀਰੀਅਡ ਖਤਮ ਹੁੰਦਾ, ਉੱਠ ਕੇ ਕਲਾਸ 'ਚੋਂ ਬਾਹਰ ਆ ਜਾਂਦਾ। ਹੁਣ ਉਹ ਮਾਸਟਰ ਮਾਸਟਰਨੀਆਂ ਦੇ ਕੰਮ ਵੀ ਨਹੀਂ ਕਰਦਾ ਸੀ, ਉਹਨੇ 5-7 ਵਾਰ ਜਵਾਬ ਦਿੱਤਾ ਤਾਂ ਉਹ ਆਖਣੋਂ ਹੀ ਹਟ ਗਏ। ਉਹ ਸਵੇਰੇ ਬੱਸ 'ਚ ਸਕੂਲ ਆਉਂਦਾ ਜਾਂ ਛੁੱਟੀ ਬਾਅਦ ਜਾਣ ਵੇਲੇ ਬੱਸ ਚੜ੍ਹਦਾ ਤਾਂ ਬੱਸ 'ਚ ਕਿਸੇ ਨਾਲ ਬੋਲਦਾ ਚੱਲਦਾ ਨਹੀਂ ਸੀ। ਹੈੱਡ ਮਾਸਟਰ ਸੋਚਦਾ ਕੀ ਹੋ ਗਿਆ ਚੰਦਰ ਪ੍ਰਕਾਸ਼ ਨੂੰ। ਅਧਿਆਪਕ ਅਧਿਆਪਕਾਂ ਗੱਲਾਂ ਕਰਦੇ ਕਿ ਚੰਦਰ ਪ੍ਰਕਾਸ਼ ਨੇ ਕਿਹੋ ਜਿਹਾ ਸੁਭਾਅ ਬਣਾ ਲਿਆ। 4th ਕਲਾਸ ਕਰਮਚਾਰੀ ਉਹਦੇ ਮੂੰਹ ਵੱਲ ਝਾਕਦੇ ਰਹਿੰਦੇ, ਵਿਦਿਆਰਥੀਆਂ 'ਚ ਘੁਸਰ ਮੁਸਰ ਹੁੰਦੀ ਕਿ ਸਾਇੰਸ ਮਾਸਟਰ ਇਉਂ ਕਿਵੇਂ ਰਹਿੰਦਾ, ਕਦੇ 1 ਅੱਖਰ ਵੀ ਨਹੀਂ ਪੜ੍ਹਾਉਂਦਾ ਕਿਸੇ ਕਲਾਸ ਨੂੰ, ਅਤੇ ਨਾ ਚੱਜ ਨਾਲ ਬੋਲਦਾ। ਸਭ ਇਹੀ ਚਿੰਤਾ ਕਰਦੇ ਕਿ ਸਾਇੰਸ ਮਾਸਟਰ ਚੰਦਰ ਪ੍ਰਕਾਸ਼ ਨੂੰ ਕੋਈ ਦਿਮਾਗੀ ਬਿਮਾਰੀ ਚੰਬੜ ਚੁੱਕੀ ਹੈ। ਚੰਦਰ ਪ੍ਰਕਾਸ਼ ਦੇ ਕਤਲ ਤੱਕ ਉਹ ਕਦੇ ਵੀ ਆਪਣੇ ਪਿੰਡ ਦੌਲਤਪੁਰ ਨਹੀਂ ਗਿਆ ਸੀ, ਬਸ ਦਾਤੇ ਵਾਸ ਸਕੂਲ ਜਾਂਦਾ, ਬੁਢਲਾਡੇ ਮੁੜ ਆਉਂਦਾ। ਮੰਡੀ 'ਚ ਬਾਣੀਆਂ ਦਾ 1 ਚੁਬਾਰਾ ਉਹਨੇ ਕਿੰਨੇ ਹੀ ਸਾਲਾਂ ਤੋਂ ਕਿਰਾਏ 'ਤੇ ਲੈ ਰੱਖਿਆ ਸੀ। ਬਾਣੀਆਂ ਦਾ ਚੰਗਾ ਪਰਿਵਾਰ ਸੀ, ਘਰ ਦੇ ਗੇਟ ਅੰਦਰ ਵੜਦਿਆਂ ਹੀ ਚੁਬਾਰੇ ਨੂੰ ਪੌੜੀਆਂ ਚੜ੍ਹਦੀਆਂ। ਪਰਿਵਾਰ 'ਚ ਉਹਦਾ ਕੋਈ ਦਖਲ ਨਹੀਂ ਸੀ। ਗੇਟ ਦੇ ਕੋਲ ਇੱਕ ਵੱਖਰਾ ਬਾਥਰੂਮ ਸੀ, ਜਿਸ 'ਚੋਂ ਪਾਣੀ ਦੀ ਬਾਲਟੀ ਭਰ ਕੇ ਚੁਬਾਰੇ 'ਚ ਲੈ ਜਾਂਦਾ। ਥੱਲੇ ਵਾਲੇ ਇਸ ਬਾਥਰੂਮ 'ਚੋਂ ਨਹਾਉਣ ਵੀ ਉਤਰਦਾ। ਚੁਬਾਰੇ 'ਚ ਰੋਟੀ ਟੁੱਕਾ ਬਣਾਉਂਦਾ, ਗੈਸੀ ਚੁੱਲ੍ਹਾ ਰੱਖਿਆ ਸੀ, ਸਿਲੰਡਰ ਬਲੈਕ 'ਚ ਮਿਲ ਜਾਂਦਾ ਜਾਂ ਸਿਲੰਡਰ ਲਈ ਕੋਈ ਹੋਰ ਜੁਗਾੜ ਕਰ ਲੈਂਦਾ। ਚੰਦਰ ਪ੍ਰਕਾਸ਼ ਦਾ ਵਿਹਾਰ ਠੀਕ ਸੀ, ਉਹ ਮਾਲਕ ਮਕਾਨ ਦੇ ਘਰ ਵਿੱਚ ਨਾ ਤਾਂ ਕੋਈ ਤਾਂਗ ਝਾਂਗ ਕਰਦਾ, ਨਾ ਕਿਸੇ ਨਾਲ ਗੱਲ ਕਰਦਾ। ਪਰਿਵਾਰ ਨੂੰ ਉਹਦਾ ਪਤਾ ਹੀ ਨਹੀਂ ਲੱਗਦਾ ਸੀ ਕਿ ਉਹ ਉੱਤੇ ਚੁਬਾਰੇ 'ਚ ਹੈ ਜਾਂ ਨਹੀਂ। ਚੜ੍ਹੇ ਮਹੀਨੇ 4-5 ਤਰੀਕ ਤੱਕ ਮਾਲਕ ਨੂੰ ਚੁਬਾਰੇ ਦਾ ਕਿਰਾਇਆ ਫੜਾ ਦਿੰਦਾ।
ਬਾਣੀਆਂ ਪਰਿਵਾਰ ਲਈ ਇਹ ਜੱਟਾਂ ਦਾ ਮੁੰਡਾ ਸੀ ਜੋ ਦਾਤੇਵਾ ਸਕੂਲ 'ਚ ਮਾਸਟਰ ਸੀ। ਬਹੁਤ ਠੀਕ ਸੀ, ਉਹਨਾਂ ਨੂੰ ਕਿਰਾਇਆ ਮਿਲੀ ਜਾਂਦਾ, ਕਿਰਾਏਦਾਰ ਦੀ ਕੋਈ ਤਕਲੀਫ ਨਹੀਂ ਸੀ, ਕੋਈ ਸ਼ਿਕਾਇਤ ਨਹੀਂ ਸੀ। ਜਦੋਂ ਚੰਦਰ ਪ੍ਰਕਾਸ਼ 1 ਮਹੀਨੇ ਤੱਕ ਵੀ ਦਾਤੇਵਾ ਸਕੂਲ ਨਹੀਂ ਗਿਆ ਤਾਂ ਹੈੱਡ ਮਾਸਟਰ ਨੂੰ ਚਿੰਤਾ ਹੋਣ ਲੱਗੀ। ਬੁਢਲਾਡੇ ਵਾਲੇ ਮਾਸਟਰਾਂ ਨੇ ਚੁਬਾਰੇ ਵਾਲੇ ਉਹਨਾਂ ਬਾਣੀਆਂ ਦੇ ਘਰ ਜਾ ਕੇ ਪਤਾ ਕੀਤਾ, ਪਰ ਉਹ ਤਾਂ ਆਪ ਹੈਰਾਨ ਸਨ ਕਿ ਕਿੱਧਰ ਗਿਆ ਉਹ ਮੁੰਡਾ, ਮੁੜ ਕੇ ਆਇਆ ਹੀ ਨਹੀਂ। 1 ਮਹੀਨਾ ਬੀਤ ਗਿਆ, ਚੁਬਾਰੇ ਨੂੰ ਜੰਦਰਾ ਲੱਗਿਆ ਹੋਇਆ। 10-15 ਦਿਨ ਹੋਰ ਲੰਘਾ ਕੇ ਦਾਤੇਵਾ ਸਕੂਲ ਦੇ 2 ਅਧਿਆਪਕ ਚੰਦਰ ਪ੍ਰਕਾਸ਼ ਦੇ ਪਿੰਡ ਦੌਲਤਪੁਰ ਗਏ। ਘੁਮਾਰਾਂ ਦਾ ਘਰ ਲੱਭ ਕੇ ਉਹਨਾਂ ਨੇ ਆਪਣੇ ਬਾਰੇ ਦੱਸਿਆ ਅਤੇ ਫਿਰ ਚੰਦਰ ਪ੍ਰਕਾਸ਼ ਦੀ ਗੱਲ ਛੇੜੀ। ਚੰਦਰ ਪ੍ਰਕਾਸ਼ ਦਾ ਬਾਪ ਜਗਦੀਸ਼ ਅਤੇ ਦੋਵੇਂ ਛੋਟੇ ਭਰਾ ਸਤਪਾਲ ਅਤੇ ਮਦਨ ਲਾਲ ਸੁਣ ਕੇ ਬੜੇ ਹੈਰਾਨ ਹੋਏ ਕਿ ਚੰਦਰ ਪ੍ਰਕਾਸ਼ ਦਾਤੇਵਾ ਸਕੂਲ ਤੋਂ ਗੈਰ ਹਾਜ਼ਰ ਹੈ ਜਾਂ ਫਿਰ ਕਿੱਥੇ ਹੈ। ਇੱਧਰ ਪੰਜਾਬ 'ਚ ਤਾਂ ਉਹਨਾਂ ਦੀ ਕੋਈ ਰਿਸ਼ਤੇਦਾਰੀ ਨਹੀਂ ਕਿ ਉੱਥੇ ਚਲਿਆ ਗਿਆ ਹੋਵੇ, ਉੱਧਰ ਉੱਤਰ ਪ੍ਰਦੇਸ਼ 'ਚੋਂ ਕਦੇ ਗਿਆ ਹੀ ਨਹੀਂ ਅਤੇ ਹੁਣ ਉਹਨੇ ਉੱਤਰ ਪ੍ਰਦੇਸ਼ 'ਚ ਲੈਣ ਵੀ ਕੀ ਜਾਣਾ। ਦਾਤੇਵਾ ਸਕੂਲ ਦੇ ਮਾਸਟਰ ਤਾਂ ਚਲੇ ਗਏ ਪਰ ਉਦਾਸੀ ਦਾ ਇੱਕ ਪਹਾੜ ਜਗਦੀਸ਼ ਕੁਮਾਰ ਦੇ ਪਰਿਵਾਰ 'ਤੇ ਸੁੱਟ ਗਏ। ਹੁਣ ਚੰਦਰ ਪ੍ਰਕਾਸ਼ ਦੀ ਭਾਲ ਕਰਨ ਤਾਂ ਕਿੱਥੇ ਕਰਨ। ਜਗਦੀਸ਼ ਨੇ ਆਲੇ ਦੁਆਲੇ ਦੇ ਘਰਾਂ 'ਚ ਗੱਲ ਕੀਤੀ ਅਤੇ ਪਿੰਡ 'ਚ ਆਪਣੇ ਨੇੜੇ ਦੇ ਬੰਦਿਆਂ ਨੂੰ ਪੁੱਛਿਆ ਕਿ ਕੀ ਕੀਤਾ ਜਾਏ, ਕਿੱਥੋਂ ਲੱਭਿਆ ਜਾਏ ਚੰਦਰ ਪ੍ਰਕਾਸ਼ ਨੂੰ। ਇੱਕ ਬੰਦਾ ਕਹਿੰਦਾ, ਜਗਦੀਸ਼ ਭਾਈ ਕੋਈ ਭਾਣਾ ਨਾ ਵਰਤ ਗਿਆ ਹੋਵੇ, ਜਿਵੇਂ ਸੁਰਜਣ ਸੂੰ ਨੰਬਰਦਾਰ ਦੇ ਮੁੰਡੇ ਅਜਮੇਰ ਨਾਲ ਹੋਇਆ। ਉਹਨਾਂ ਦੀ ਤਾਂ ਦੁਸ਼ਮਣੀ ਸੀ, ਸ਼ਰੀਕਾਂ ਨੇ ਮਾਰਿਆ ਮੁੰਡਾ। ਸਾਡਾ ਤਾਂ ਇੱਧਰ ਪੰਜਾਬ 'ਚ ਕੋਈ ਸ਼ਰੀਕਾ ਹੀ ਨਹੀਂ, ਸਾਡੀ ਕੋਈ ਦੁਸ਼ਮਣੀ ਨਹੀਂ ਕਿਸੇ ਗੱਲ ਦੀ ਕਿਸੇ ਨਾਲ, ਸਾਡੇ ਨਾਲ ਭਾਣਾ ਕਿਉਂ ਵਾਪਰੂਗਾ, ਜਗਦੀਸ਼ ਨੇ ਜਵਾਬ ਦਿੱਤਾ ਅਤੇ ਫਿਰ ਅਜਿਹੀ ਕਿਸੇ ਗੱਲ ਦੀ ਚਿੰਤਾ ਵੀ ਕਰਨ ਲੱਗਿਆ। ਦੁਸ਼ਮਣੀ ਤਾਂ ਵਿੱਚੋਂ ਹੀ ਨਿਕਲ ਆਉਂਦੀ ਹੈ ਜਗਦੀਸ਼, ਕੀ ਪਤਾ ਮੁੰਡਾ ਤੇਰਾ ਉੱਥੇ ਦਾਤੇਵਾਸ ਜਾਂ ਬੁਲਾਡੇ ਕਿਹੋ ਜਿਹੇ ਬੰਦਿਆਂ 'ਚ ਰਹਿੰਦਾ। ਰਹਿੰਦਾ ਤਾਂ ਮਹਾਜਨਾਂ ਦੇ ਘਰ ਹੈ, ਸਕੂਲ ਮਾਸਟਰਾਂ ਵਿੱਚ ਹੀ ਉਹਦਾ ਬੈਠਣ ਉੱਠਣ ਹੈ, ਪੜ੍ਹੇ ਲਿਖੇ ਲੋਕ ਨੇ, ਹੋਰ ਕੋਈ ਮਾੜੀ ਸੋਭਤ ਨਹੀਂ ਉਹਦੀ, ਫਿਰ ਸ਼ਰਾਬ ਨਹੀਂ ਪੀਂਦਾ ਸਾਡਾ ਚੰਦਰ ਪ੍ਰਕਾਸ਼, ਇਹੋ ਜਿਹੀ ਗੱਲ ਕੋਈ ਹੋ ਤਾਂ ਸਕਦੀ ਨਹੀਂ ਭਾਈ। ਪਰ ਰੱਬ ਜਾਣਦਾ ਜਗਦੀਸ਼ ਨੇ ਜਿਵੇਂ ਆਪਣਾ ਹੀ ਦਿਲ ਟਿਕਾਇਆ ਹੋਵੇ। ਸੰਸਾਰ ਵਿੱਚ ਚੰਦਰ ਪ੍ਰਕਾਸ਼ ਕਿਧਰੇ ਵੀ ਨਹੀਂ ਸੀ, ਜਿਵੇਂ ਉਹਦਾ ਵਜੂਦ ਹੀ ਖਤਮ ਹੋ ਗਿਆ ਹੋਵੇ। ਸਕੂਲ 'ਚੋਂ ਗੈਰ ਹਾਜ਼ਰ ਨਹੀਂ, ਉਹ ਦੁਨੀਆਂ 'ਚੋਂ ਵੀ ਗੈਰ ਹਾਜ਼ਰ ਸੀ। ਕਤਲ ਵਾਲੇ ਦਿਨ ਜਦੋਂ ਗੋਰੇ ਕੇ ਹਰਜੀਤ ਦੇ ਸਹੁਰੇ ਗਏ ਸੀ ਤਾਂ ਦਵਿੰਦਰ ਇਹੀ ਸਮਝਦਾ ਰਿਹਾ ਕਿ ਰਣਜੀਤ ਦੇ ਨਾਲ ਆਇਆ, ਇਹ ਮੁੰਡਾ ਰਣਜੀਤ ਦਾ ਕੋਈ ਦੋਸਤ ਹੈ, ਬਸ ਉਹਦੇ ਨਾਲ ਆ ਗਿਆ। ਦਵਿੰਦਰ ਨੇ ਉਹਦਾ ਨਾਂ ਨਹੀਂ ਪੁੱਛਿਆ ਸੀ, ਨਾ ਉਹਦਾ ਥਾਂ ਟਿਕਾਣਾ। ਹਰਜੀਤ ਵੀ ਚੰਦਰ ਪ੍ਰਕਾਸ਼ ਤੋਂ ਦੂਰ ਦੂਰ ਹੀ ਰਹੀ, ਜਿਵੇਂ ਉਹਨੂੰ ਜਾਣਦੀ ਨਾ ਹੋਵੇ। ਦਵਿੰਦਰ ਨੂੰ ਇਹੀ ਦਿਖਾਉਣਾ ਚਾਹੁੰਦੀ ਹੋਏਗੀ ਕਿ ਉਹ ਚੰਦਰ ਪ੍ਰਕਾਸ਼ ਨੂੰ ਨਹੀਂ ਜਾਣਦੀ। ਮਗਰੋਂ ਜੇ ਦਵਿੰਦਰ ਨੇ ਪੁੱਛਿਆ ਹੋਏਗਾ ਕਿ ਰਣਜੀਤ ਦੇ ਨਾਲ ਆਇਆ ਉਹ ਬੰਦਾ ਕੌਣ ਸੀ ਤਾਂ ਹਰਜੀਤ ਨੇ ਸਿਰ ਮਾਰਤਾ ਹੋਏਗਾ ਕਿ ਉਹਨੂੰ ਕੁਛ ਪਤਾ ਨਹੀਂ। ਸੋ ਗੋਰੇ ਕੇ ਚੰਦਰ ਪ੍ਰਕਾਸ਼ ਦਾ ਕੋਈ ਜ਼ਿਕਰ ਨਹੀਂ ਰਹਿ ਗਿਆ ਸੀ, ਪਤਾ ਸੀ ਤਾਂ ਸਿਰਫ ਤੇਜੇ ਨੂੰ ਪਤਾ ਸੀ, ਜਿਹੜਾ ਰਣਜੀਤ ਦਾ ਪੱਕਾ ਵਿਸ਼ਵਾਸ ਪਾਤਰ ਸੀ। ਤੇਜੇ ਨੇ ਕਿਧਰੇ ਵੀ ਕਿਸੇ ਕਿਸਮ ਦੀ ਭਾਫ ਨਹੀਂ ਕੱਢੀ ਸੀ। ਚੰਦਰ ਪ੍ਰਕਾਸ਼ ਦਾ ਕਤਲ ਗੂੰਗਾ ਹੋ ਕੇ ਰਹਿ ਗਿਆ। ਪਿੱਛੋਂ ਜਦੋਂ ਅਜਮੇਰ ਪੰਚਕੂਲੇ ਤੋਂ ਫੜਿਆ ਗਿਆ ਤਾਂ ਅਪੀਲ ਕਰਨ 'ਤੇ ਬੰਤ ਸਿੰਘ ਅਤੇ ਉਹਦਾ ਪੁੱਤਰ ਗੁਰਜੰਟ ਸਿੰਘ ਤਾਂ ਜੇਲ੍ਹ 'ਚੋਂ ਛੱਡਤੇ ਗਏ, ਪਰ ਇਹ ਕਿਸੇ ਨੇ ਪੜਤਾਲ ਨਹੀਂ ਕੀਤੀ ਕਿ ਫਿਰ ਉਹ ਲਾਸ਼ ਕਿਹਦੀ ਸੀ ਜਿਹਨੂੰ ਅਜਮੇਰ ਸਮਝ ਲਿਆ ਗਿਆ ਸੀ। ਅੰਗ ਵੀਮਾ ਦੇਸ ਰਾਜ ਮਹੀਨੇ 'ਚ ਇੱਕ ਅੱਧੀ ਵਾਰ ਪਿੰਡ ਦਾ ਗੇੜਾ ਜ਼ਰੂਰ ਮਾਰਦਾ। ਉੱਥੇ ਉਹਦੀ ਜ਼ਮੀਨ ਸੀ, ਉਹਨੂੰ ਜ਼ਮੀਨ ਕਰਕੇ ਜਾਣਾ ਪੈਂਦਾ। ਜਿਹੜੇ ਜੱਟ ਉਹਦੀ ਜ਼ਮੀਨ ਵਾਹੁੰਦੇ ਬੀਜਦੇ ਸੀ ਉਹਨਾਂ ਨਾਲ ਰਾਬਤਾ ਰੱਖਣਾ ਜ਼ਰੂਰੀ ਸੀ। ਉਹਨਾਂ ਦੇ ਘਰ ਜਾਂਦਾ ਤਾਂ ਉਹਨਾਂ ਦੀ ਚਾਹ ਪੀਂਦਾ, ਬਹਾਨੇ ਨਾਲ ਆਪਣੀ ਜ਼ਮੀਨ ਵੀ ਦੇਖ ਆਉਂਦਾ, ਕੀ ਬੀਜਿਆ, ਫਸਲ ਕਿਹੋ ਜਿਹੀ ਖੜੀ ਹੈ, ਉਹ ਨਿਗਾਹ ਵਿੱਚ ਰੱਖਦਾ। ਉਹਨੂੰ ਪੁਰਾਣੀ ਕਹਾਵਤ ਹਮੇਸ਼ਾ ਯਾਦ ਰਹਿੰਦੀ ਕਿ ਮਾਲਕ ਜੇ ਆਪਣੀ ਭੋਇਣ 'ਚ ਆਉਂਦਾ ਜਾਂਦਾ ਰਹੇ ਤਾਂ ਭੋਇਣ ਮਾਲਕ ਨੂੰ ਵਰ ਦਿੰਦੀ ਹੈ। ਧਰਤੀ ਮਾਂ ਦੀ ਮੋਹ ਮਮਤਾ ਬਣੀ ਰਹੇ ਤਾਂ ਉਹ ਪੂਰਨ ਰੂਪ 'ਚ ਜਨਨੀ ਬਣਦੀ ਹੈ। ਮਾਲਕ ਜੇ ਆਪਣੀ ਭੋਇਣ ਦੀ ਸਾਰ ਨਾ ਲਵੇ, ਉਹਦੇ ਕੋਲ ਜਾਵੇ ਹੀ ਨਾ, ਤਾਂ ਧਰਤੀ ਮਾਂ ਮੋਹ ਵੀ ਹੋਣੀ ਸੁੱਕ ਜਾਂਦੀ ਹੈ, ਜਿਵੇਂ ਪਾਣੀ ਬਗੈਰ ਖੜੀ ਫਸਲ ਸੁੱਕ ਜਾਂਦੀ ਹੋਵੇ। ਦੇਸ ਰਾਜ ਨੇ ਜੇ ਜ਼ਮੀਨ ਕਰਕੇ ਨਾ ਜਾਣਾ ਹੁੰਦਾ ਤਾਂ ਉਂਝੇ ਪਿੰਡ ਨੂੰ ਉੱਠ ਤੁਰਦਾ ਸੀ, ਉਹਨੂੰ ਪਿੰਡ ਜਾਣ ਦੀ ਹੁੜਕ ਬਣੀ ਰਹਿੰਦੀ, ਜਿਵੇਂ ਪਿੰਡ ਜਾ ਕੇ ਉਹਦਾ ਜੀ ਲੱਗਦਾ ਹੋਵੇ, ਪਿੰਡ ਜਾ ਕੇ ਉਹਨੂੰ ਸੌਖੇ ਸੌਖੇ ਸਾਹ ਆਉਂਦੇ। ਅਕਾਲਗੜ੍ਹ ਦੇ ਸਾਹ ਜਿਵੇਂ ਧੂੰਏ ਭਰੇ ਹੋਣ, ਸ਼ਹਿਰ ਉਹਨੂੰ ਗੰਦਾ ਲੱਗਦਾ, ਸ਼ਹਿਰ ਦੀਆਂ ਸਾਫ਼ ਸੁਥਰੀਆਂ ਸੜਕਾਂ ਉੱਤੇ ਬੰਦੇ ਨਹੀਂ ਭੂਤ ਫਿਰਦੇ ਨਜ਼ਰ ਆਉਂਦੇ। ਕਦੇ ਉਹਨੇ ਠੀਕ ਹੀ ਸੁਣਿਆ ਸੀ, ਪਿੰਡ ਰੱਬ ਦੇ, ਸ਼ਹਿਰ ਆਦਮੀਆਂ ਦੇ। ਦੇਸ ਰਾਜ ਜਦੋਂ ਵੀ ਆਪਣੇ ਪਿੰਡ ਜਾਂਦਾ ਖੂੰਡੀ ਫੜ ਕੇ ਐਵੇਂ ਲੋਕਾਂ ਦੇ ਘਰੇ ਤੁਰਿਆ ਫਿਰਦਾ। ਖੂੰਡੀ ਫੜਨ ਨੂੰ ਉਹਦੀ ਕੋਈ ਲੱਤ ਕਮਜ਼ੋਰ ਨਹੀਂ ਸੀ, ਬਸ ਉਹਨੂੰ ਉਂਝ ਸ਼ੌਕ ਸੀ ਖੂੰਡੀ ਫੜ ਕੇ ਤੁਰਨ ਦਾ। ਉਹਨੂੰ ਕਿਸੇ ਕੁੱਤੇ ਬਿੱਲੇ ਦਾ ਡਰ ਵੀ ਨਹੀਂ ਕਿ ਖੂੰਡੀ ਫੜ ਕੇ ਤੁਰਨਾ ਪਵੇ। ਖੂੰਡੀ ਹੱਥ ਹੁੰਦੀ ਤਾਂ ਉਹ ਦਾਨਾ ਜਿਹਾ ਲੱਗਦਾ, ਮਹਾਜਨ ਦੀ ਸ਼ਕਲ ਅਖਤਿਆਰ ਕਰ ਲੈਂਦਾ। ਖੂੰਡੀ ਉਹਦੇ ਲਈ ਮਾਨਸਿਕ ਸਹਾਰਾ ਸੀ ਅਤੇ ਸਮਾਜਿਕ ਸਹਾਰਾ ਵੀ।
ਉਹ ਆਪਣੇ ਜ਼ਿਮੀਂਦਾਰਾਂ ਦੇ ਘਰ ਤੋਂ ਬਿਨਾਂ ਦੂਜੇ ਲੋਕਾਂ ਦੇ ਘਰ ਕਿਸੇ ਮਤਲਬ ਨੂੰ ਨਹੀਂ ਜਾਂਦਾ ਸੀ। ਬਸ ਉਹਨੂੰ ਵਾਣ ਸੀ ਐਵੇਂ ਸੁੱਖ ਸ਼ਾਂਤ ਪੁੱਛਣ ਦੀ। ਸੁਰਜਨ ਸਿੰਘ ਨੰਬਰਦਾਰ ਅਤੇ ਬੰਦ ਸਿੰਘ ਦੇ ਘਰ ਦੇ ਇਸਰਾਜ ਦੇ ਜੱਦੀ ਘਰ ਤੋਂ ਥੋੜ੍ਹੀ ਦੂਰ ਪਰੇ ਦੂਜੇ ਅਗਵਾੜ 'ਚ ਸੀ। ਜਦੋਂ ਸੁਰਜਨ ਸਿੰਘ ਦਾ ਦੇਹਾਂਤ ਹੋ ਗਿਆ ਤਾਂ ਕੁਝ ਸਾਲਾਂ ਬਾਅਦ ਉਹਦੇ ਛੋਟੇ ਮੁੰਡੇ ਦਿਆਲ ਨੇ ਬਾਹਰ ਪਿੰਡੀ 'ਚ ਆਪਣਾ ਮਕਾਨ ਬਣਾ ਲਿਆ। ਇਸ ਅਗਵਾੜ ਦੇ ਹੋਰ ਕਈ ਘਰ ਵੀ ਪਿੰਡੀ 'ਚ ਚਲੇ ਗਏ ਸਨ। ਦੌਲਤਪੁਰ ਦੇ ਛਿਪਦੇ ਪਾਸੇ ਇਸ ਪਿੰਡੀ 'ਚ ਹੁਣ ਕੋਈ 50 ਘਰ ਵਸੇ ਹੋਏ ਸਨ। ਵੱਡੇ ਮੀਆਂ ਵੇਲੇ ਛੱਪੜਾਂ ਦਾ ਪਾਣੀ ਪਰੇ ਨੂੰ ਨਿਕਲਣ ਦੀ ਥਾਂ ਪਿੰਡ 'ਚ ਆ ਵੜਿਆ ਸੀ। ਇਸ ਪਾਸੇ ਦੋ ਤਿੰਨ ਅਗਵਾੜ ਛਿਪਦੇ ਵੱਲ ਨੀਵੀਂ ਧਰਤੀ 'ਤੇ ਵਸੇ ਸੀ। ਪਿੰਡ ਦਾ ਵਿਚਾਲਾ ਅਤੇ ਚੜ੍ਹਦਾ ਪਾਸਾ ਤਾਂ ਬਹੁਤ ਉੱਚਾ ਸੀ। ਜਦੋਂ ਕਦੇ ਪਿੰਡ ਬੱਝਿਆ ਸੀ ਉਹਦੇ ਉਦੋਂ ਇੰਨੇ ਬਹੁਤੇ ਮੀਂਹ ਨਹੀਂ ਪੈਂਦੇ ਹੋਣਗੇ, ਇਸੇ ਕਰਕੇ ਨੀਵੇਂ ਥਾਂ ਵਸੇ ਘਰਾਂ ਨੂੰ ਕੋਈ ਖਤਰਾ ਨਹੀਂ ਹੋਏਗਾ। ਅਤੇ ਹੁਣ ਜਦੋਂ ਵੱਡੇ ਮੀਂਹ ਪਏ ਤਾਂ ਨੀਵੇਂ ਪਾਸੇ ਪਿੰਡ ਦੇ ਬਹੁਤ ਸਾਰੇ ਕੱਚੇ ਮਕਾਨ ਖੜ੍ਹੇ ਦੇ ਖੜ੍ਹੇ ਢਹਿ ਢੇਰੀ ਹੋ ਗਏ। ਕੱਚੀਆਂ ਕੰਧਾਂ ਇਉਂ ਬੈਠ ਗਈਆਂ ਜਿਵੇਂ ਰੇਤ ਦੀਆਂ ਕੰਧਾਂ ਹੋਣ, ਪੱਕੀ ਇੱਟ ਦੀਆਂ ਕੰਧਾਂ ਨੂੰ ਕੁਛ ਨਹੀਂ ਹੋਇਆ। ਇਹੀ ਕਾਰਨ ਸੀ ਬਹੁਤੇ ਲੋਕਾਂ ਨੇ ਨਿਆਈਆਂ 'ਚ ਆਪਣੇ ਮਕਾਨ ਬਣਾ ਲਏ। ਨਿਆਈਆਂ ਦੀ ਧਰਤੀ ਰੇਤਲੀ ਸੀ, ਇੱਥੇ ਚੰਗੀਆਂ ਫਸਲਾਂ ਤਾਂ ਹੁੰਦੀਆਂ ਨਹੀਂ ਸੀ। ਮਾਲਕਾਂ ਨੇ ਸਸਤੇ ਭਾਅ ਹੀ ਉਹ ਜ਼ਮੀਨ ਵੇਚਤੀ। ਗਰਜਮੰਦ ਪੈਸੇ ਉਤਾਰਦੇ ਅਤੇ ਆਪਣੇ ਗੁਜ਼ਾਰੇ ਜੋਗੀ ਥਾਂ ਉੱਤੇ ਨਵਾਂ ਪੱਕਾ ਮਕਾਨ ਛੱਤ ਲੈਂਦੇ। ਇੰਝ ਬਣਦੇ ਬਣਦੇ ਕੋਈ 50 ਖੁੱਲ੍ਹੇ ਖੁੱਲ੍ਹੇ ਮਕਾਨ ਬਣ ਗਏ। ਚੌੜੇ ਚੌੜੇ ਵਿਹੜੇ, ਲੰਮੀਆਂ ਚੌੜੀਆਂ ਸਬਾਤਾਂ, ਡੰਗਰਾਂ ਨੂੰ ਅੱਡ ਛੱਤਣੇ, ਤੂੜੀ ਵਾਲੇ ਕੋਠੇ ਵਿੱਚੇ ਸਨ। ਇਹਨਾਂ ਮਕਾਨਾਂ 'ਚ ਵੀ ਹੁਣ ਸੁਰਜਣ ਨੰਬਰਦਾਰ ਦੇ ਛੋਟੇ ਮੁੰਡੇ ਦਿਆਲ ਦਾ ਮਕਾਨ ਸੀ। ਪਿੰਡੀ 'ਚ ਆ ਕੇ ਦਿਆਲ ਸੁਰੱਖਿਅਤ ਜਿਹਾ ਮਹਿਸੂਸ ਕਰਦਾ। ਇੱਕ ਤਾਂ ਇੱਥੇ ਨਵੇਂ ਗੁਆਂਢੀ ਸੀ, ਇਹ ਗੁਆਂਢੀ ਉਹਦੇ ਸ਼ਰੀਕੇ 'ਚ ਨਹੀਂ ਸਨ, ਇਸ ਕਰਕੇ ਇਹਨਾਂ 'ਚ ਕੋਈ ਈਰਖਾ ਦਵੇਸ਼ ਨਹੀਂ ਸੀ। ਸਾਰੇ ਮਿਲ ਜੁਲ ਕੇ ਰਹਿੰਦੇ ਅਤੇ ਸੰਬੰਧ ਵੱਧਦੇ ਹੀ ਵੱਧਦੇ ਤੁਰੇ ਜਾਂਦੇ। ਇਹਨਾਂ ਗੁਆਂਢੀਆਂ ਨਾਲ ਦਿਆਲ ਦਾ ਖੇਤ ਵੀ ਸਾਂਝੀ ਵੱਟ ਵਾਲਾ ਨਹੀਂ ਸੀ। ਉਹਦਾ ਖੇਤ ਤਾਂ ਦੂਰ ਪਰੇ ਕਿਧਰੇ ਸੀ, ਚਾਹੇ ਉਸ ਅਗਵਾੜ ਵਿੱਚ। ਇਹਨਾਂ ਗੁਆਂਢੀਆਂ ਨਾਲ ਦਿਆਲ ਦੀ ਕੋਈ ਖਾਨਦਾਨੀ ਸਾਂਝ ਵੀ ਨਹੀਂ ਸੀ। ਦਿਆਲ ਪਿੰਡੀ 'ਚ ਆ ਕੇ ਰਾਹਤ ਮਹਿਸੂਸ ਕਰਦਾ, ਜਿਵੇਂ ਇੱਕ ਭਾਰ ਉਹਦੇ ਸਿਰ 'ਤੇ ਗਾਇਬ ਹੋ ਗਿਆ ਹੋਵੇ। ਨਿੱਤ ਦਿਹਾੜੀ ਦਾ ਅਣਕਾਸਿਆ ਸਹਿਮ ਉਹਨੂੰ ਕਣਸ ਵਾਂਗ ਚੜ੍ਹਿਆ ਰਹਿੰਦਾ। ਪਿੰਡ ਵਿਚਲੇ ਮਕਾਨ 'ਚ ਰਹਿੰਦਿਆਂ ਤਾਂ ਉਹਦਾ ਟੱਬਰ ਡਰਿਆ ਡਰਿਆ ਸਹਿਮਿਆ ਸਹਿਮਿਆ ਰਹਿੰਦਾ ਸੀ। ਅਗਵਾੜ 'ਚ ਨੰਬਰਦਾਰ ਦਾ ਮਕਾਨ ਹਥਾਈ ਵਾਲੀ ਗਲੀ ਦੇ ਅੰਦਰ ਐਨ ਅਖੀਰ ਉੱਤੇ ਸੀ। ਦਰਵਾਜ਼ੇ ਤੋਂ ਦੇ ਬਾਰ ਤੋਂ ਲੱਗਦਾ ਜਿਵੇਂ ਛੋਟਾ ਹੀ ਮਕਾਨ ਹੋਏਗਾ, ਪਰ ਅੰਦਰ ਜਾਣ ਬਾਅਦ ਇਹ ਮਕਾਨ ਕਾਫ਼ੀ ਲੰਮਾ ਚੌੜਾ ਸੀ। ਮਗਰ ਦੋ ਸਬਾਤਾਂ ਸੀ, ਸਬਾਤਾਂ ਅੱਗੇ ਵਰਾਂਡਾ, ਚੌੜਾ ਸਾਰਾ ਹੀ ਵਿਹੜਾ ਸੀ। ਇਸ ਵਿਹੜੇ 'ਚ ਇੱਕ ਪਾਸੇ ਰਸੋਈ ਸੀ, ਰਸੋਈ ਦੇ ਨਾਲ ਲੱਗਦਾ ਹੀ ਡੰਗਰਾਂ ਦਾ ਵਰਾਂਡਾ। ਇਸ ਗਲੀ ਅੰਦਰ ਹੀ ਨੰਬਰਦਾਰ ਦੇ ਮਕਾਨ ਤੋਂ ਉਰੇ 5-7 ਮਕਾਨ ਛੱਡ ਕੇ ਬੰਤ ਦਾ ਮਕਾਨ ਸੀ। ਬੰਤ ਦਾ ਮਕਾਨ ਛੋਟਾ ਸੀ, ਮਗਰ ਦੋ ਸਬਾਤਾਂ ਅਤੇ ਵਰਾਂਡਾ ਤਾਂ ਜ਼ਰੂਰ ਸੀ, ਪਰ ਵਿਹੜਾ ਛੋਟਾ ਸੀ। ਵਿਹੜੇ 'ਚ ਰਸੋਈ ਅਤੇ ਤੂੜੀ ਵਾਲਾ ਕੋਠਾ ਹੋਣ ਕਰਕੇ ਸ਼ਾਇਦ ਵਿਹੜਾ ਛੋਟਾ ਲੱਗਦਾ। ਡੰਗਰ ਪਸ਼ੂ ਵੀ ਇਸ ਵਿਹੜੇ ਦੇ ਛੱਤਣੇ ਥੱਲੇ ਬੰਨੇ ਜਾਂਦੇ। ਖੈਰ, ਮਕਾਨ ਚਾਹੇ ਕਿਵੇਂ ਸਨ, ਨੰਬਰਦਾਰ ਦਾ ਮਕਾਨ ਦੇਖਣ ਨੂੰ ਜ਼ਰਾ ਚੰਗਾ ਸੀ ਅਤੇ ਬੰਤ ਦਾ ਮਕਾਨ ਭੀੜਾ ਭੀੜਾ ਲੱਗਦਾ। ਪਰ ਦੋਵੇਂ ਪਰਿਵਾਰ ਆਰਥਿਕ ਪੱਖੋਂ ਇੱਕੋ ਜਿਹੇ ਸੀ, ਦੋਵਾਂ ਕੋਲ ਲਗਭਗ ਇੱਕੋ ਜਿੰਨੀ ਭੋਏ ਸੀ। ਸੁਰਜਣ ਨੰਬਰਦਾਰ ਅਤੇ ਬੰਤ ਦਾ ਇੱਕ ਤਾਇਆ ਸੀ ਗਰਜਾ ਸਿੰਘ, ਉਹ ਕਈ ਭਾਈ ਸਨ, ਬਾਕੀ ਤਾਂ ਸਭ ਮਰ ਖੱਪ ਗਏ। ਗਰਜਾ ਸਾਰਿਆਂ ਨਾਲੋਂ ਵੱਡਾ ਸੀ ਅਤੇ ਫੇਮ ਦਾ ਅਮਲੀ ਸੀ। ਉਹਦੇ ਕੋਲ ਭਾਈਆਂ ਜਿੰਨੀ ਹੀ ਢੇਰੀ ਸੀ, ਆਪ ਖੇਤੀ ਨਹੀਂ ਕਰਦਾ ਸੀ, ਹਿੱਸੇ ਠੇਕੇ 'ਤੇ ਦਿੰਦਾ। ਔਤ ਸੀ, ਕੋਈ ਜਵਾਕ ਜੱਲਾ ਨਹੀਂ ਸੀ, ਨਾ ਪੁੱਤ ਨਾ ਧੀ। ਉਹ ਜ਼ਮੀਨ ਗਹਿਣੇ ਬੈਕ ਕਰਦਾ ਗਿਆ ਅਤੇ ਘਰ ਕਬੀਲਦਾਰੀ ਤੋਰਦਾ ਰਿਹਾ। ਪਿਛਲੀ ਉਮਰ 'ਚ ਤਾਈ ਵੀ ਪ੍ਰਾਣ ਤਿਆਗ ਗਈ, ਤਾਇਆ ਇਕੱਲਾ ਰਹਿ ਗਿਆ, ਬਾਕੀ ਰਹਿ ਗਈ 4 ਕਿੱਲੇ ਜ਼ਮੀਨ। ਬੰਤ ਕਿਆ ਨੇ ਉਹਨੂੰ ਭਲੋ ਲਿਆ ਅਤੇ ਘਰ ਰੱਖ ਕੇ ਰੋਟੀ ਦੇਣ ਲੱਗੇ। ਜਿੰਨਾ ਚਿਰ ਜਿਉਂਦਾ ਰਿਹਾ 4 ਕਿੱਲੇ ਠੇਕੇ 'ਤੇ ਦਿੰਦਾ, ਜ਼ਮੀਨ 'ਤੇ ਕਿਸੇ ਨੂੰ ਨਹੁੰ ਨਹੀਂ ਧਰਨ ਦਿੰਦਾ ਸੀ। ਉਹ ਐਸ਼ੀ ਪੱਠਾ ਸੀ, ਜਦੋਂ ਉਹਦੇ ਕੋਈ ਧੀ ਪੁੱਤ ਹੀ ਨਹੀਂ ਸੀ, ਜ਼ਮੀਨ ਉਹਨੇ ਕੀ ਕਰਨੀ ਸੀ, ਕਿਹੜਾ ਨਾਲ ਲੈ ਕੇ ਜਾਣੀ ਸੀ। ਬੰਤ ਨੇ ਉਹਨੂੰ ਬਾਕੀ ਰਹਿੰਦੀ 4 ਕਿੱਲੇ ਖਰਾਬ ਨਹੀਂ ਕਰਨ ਦਿੱਤੀ। ਆਖਦਾ, ਲੀੜਾ ਕੱਪੜਾ ਖਾਣ ਪੀਣ ਹੋਰ ਜੋ ਵੀ ਤੈਨੂੰ ਲੋੜ ਹੈ ਸਾਥੋਂ ਲੈ ਤਾਇਆ, ਠੇਕਾ ਤੈਨੂੰ ਆਉਂਦਾ ਹੀ ਹੈ, ਉਹਦੀ ਫੀਮ ਖਾ ਜਿੰਨੀ ਮਰਜ਼ੀ, ਹੋਰ ਪੈਸੇ ਮੈਥੋਂ ਲੈ ਲਿਆ ਕਰ, ਇਹ ਜ਼ਮੀਨ ਤੇਰਾ ਧੋਰਾ ਹੈ, ਅਸੀਂ ਤੇਰੀ ਅਣਸ ਹਾਂ, ਆਖਰੀ ਦਮ ਤੱਕ ਤੇਰੀ ਸੇਵਾ ਕਰਾਂਗੇ, ਜ਼ਮੀਨ ਦਾ ਸਾਨੂੰ ਕੋਈ ਲਾਲਚ ਨਹੀਂ, ਸਾਡਾ ਤਾਂ ਖੂਨ ਜਲਾਉਂਦਾ, ਅਸੀਂ ਤੇਰੇ ਕੁਛ ਲੱਗਦੇ ਹਾਂ, ਤਾਈ ਤੇਰੀ ਸੇਵਾ ਦਾ ਪੁੰਨ ਖੱਟੀ ਜਾਂਦੇ ਹਾਂ, ਗਰਜਾ ਸਿੰਘ ਬੰਤ ਦੇ ਟੱਬਰ ਉੱਤੇ ਪੂਰਾ ਧਿੱਜਿਆ ਹੋਇਆ ਸੀ। ਉਹਨਾਂ ਦਾ ਸਾਰਾ ਟੱਬਰ ਉਹਨੂੰ ਆਪਣਾ ਆਪਣਾ ਲੱਗਦਾ, ਵੱਧ ਕੁ ਦਾ ਬੋਲ ਕੱਢਦਾ ਚੀਜ਼ ਉਹਨੂੰ ਹਾਜ਼ਰ ਹੋ ਜਾਂਦੀ। ਬੰਤ ਕੇ ਉਹਨੂੰ ਆਪਣੇ ਘਰ ਹੀ ਲੈ ਆਏ ਸੀ। ਜਦੋਂ ਆਖਰੀ ਸਾਹਾਂ 'ਤੇ ਸੀ, ਉਹ ਬੇਸੁਰਤ ਜਿਹਾ ਸੀ, ਤਾਂ ਬੰਤ ਨੇ ਪੱਕੇ ਕਾਗਜ਼ ਉੱਤੇ ਅਕਾਲਗੜ੍ਹ ਕਚਹਿਰੀ ਜਾ ਕੇ ਇੱਕ ਵਸੀਅਤ ਲਿਖਵਾ ਲਿਆਂਦੀ, ਜਿਸ 'ਚ ਲਿਖਿਆ ਸੀ ਕਿ ਬੰਤ ਸਿੰਘ ਆਖਰੀ ਦਿਨਾਂ 'ਚ ਮੇਰੀ ਸੇਵਾ ਕਰਦਾ ਰਿਹਾ, ਮੈਨੂੰ ਅੰਨ ਪਾਣੀ ਇਹੀ ਦਿੰਦਾ ਰਿਹਾ,
ਮੇਰੇ ਮਰਨ ਤੋਂ ਬਾਅਦ ਮੇਰੀ 4 ਕਿੱਲੇ ਜ਼ਮੀਨ ਦਾ ਮਾਲਕ ਬੰਦ ਸਿੰਘ ਹੀ ਹੋਏਗਾ, ਹੋਰ ਕੋਈ ਨਹੀਂ। ਬੰਦ ਸਿੰਘ ਨੇ ਤਾਏ ਨੂੰ ਮੰਜੇ ਤੋਂ ਉਠਾਇਆ ਤੇ ਆਪਣੇ ਖੱਬੇ ਹੱਥ ਦਾ ਅੰਗੂਠਾ ਨੀਲੀ ਸਿਆਹੀ ਨਾਲ ਲਬੇੜ ਕੇ ਪੱਕੇ ਕਾਗਜ਼ ਤੇ ਲਗਵਾ ਲਿਆ। ਅਗਵਾੜ ਦੇ 2 ਬੰਦਿਆਂ ਦੀਆਂ ਗਵਾਹੀਆਂ ਪਵਾ ਲਈਆਂ। ਗਰਜਾ ਸਿੰਘ ਅੱਖਾਂ ਪੱਟ ਕੇ ਉਹਨਾਂ 2 ਬੰਦਿਆਂ ਵੱਲ ਝਾਕਿਆ ਤੇ ਉਹਨਾਂ ਨੂੰ ਸਿਆਣਨ ਦੀ ਕੋਸ਼ਿਸ਼ ਕੀਤੀ। ਪੁੱਛਿਆ, ਬੰਦ ਸਿਆਂ ਭਾਈ, ਇਹ ਮੈਥੋਂ ਕਾਹਦਾ ਅੰਗੂਠਾ ਲਵਾਇਆ? ਬੰਦ ਸਿੰਘ ਨੇ ਉਹਨਾਂ ਬੰਦਿਆਂ ਦੇ ਸਾਹਮਣੇ ਹੌਲੀ ਜਿਹੇ ਜਵਾਬ ਦਿੱਤਾ, ਤਾਇਆ ਤੇਰੀ 4 ਕਿੱਲੇ ਭੋਏ ਉੱਥੇ ਹੀ ਰਹਿ ਗਈ, ਹੁਣ ਇਹ ਕਿਧਰੇ ਨਹੀਂ ਜਾਂਦੀ, ਘਰ 'ਚ ਹੀ ਰਹੂਗੀ। ਗਰਜਾ ਸਿੰਘ ਦੀ ਵਸੀਅਤ ਅਨੁਸਾਰ ਬੰਤਾ ਸਿੰਘ ਦੇ ਨੇ 4 ਕਿੱਲੇ ਜ਼ਮੀਨ ਦਾ ਇੰਤਕਾਲ ਆਪਣੇ ਨਾਂ ਕਰਾਉਣਾ ਚਾਹਿਆ। ਉਹ ਗਰਜਾ ਸਿੰਘ ਦੀ ਮੌਤ ਤੋਂ 20 ਦਿਨਾਂ ਬਾਅਦ ਹੀ ਅਕਾਲਗੜ੍ਹ ਤਹਿਸੀਲਦਾਰ ਦੀ ਕਚਹਿਰੀ 'ਚ ਗਿਆ, ਨਾਲ ਪਿੰਡ ਦੇ ਬੰਦੇ ਲੈ ਕੇ ਗਿਆ। ਗਰਜਾ ਸਿੰਘ ਦਾ ਅੰਤਮ ਸੰਸਕਾਰ ਉਸੇ ਨੇ ਕੀਤਾ, ਫਿਰ ਆਪਣਾ ਘਰ ਉਹਦਾ ਭੋਗ ਪਾਇਆ ਗਿਆ। ਭੋਗ ਵਾਲੇ ਦਿਨ ਅਗਵਾੜ ਲਈ ਅੰਨ ਪਾਣੀ ਦਾ ਸਰਦਾ ਪੁੱਜਦਾ ਇੰਤਜ਼ਾਮ ਵੀ ਸੀ। ਜਦੋਂ ਇੰਨਾ ਕਰ ਰਿਹਾ ਸੀ ਤਾਂ ਅਗਵਾੜ 'ਚ ਸਾਰੇ ਘਰੇ ਚਰਚਾ ਸੀ ਵੀ ਗਰਜਾ ਔਤ ਆਪਣੀ ਜ਼ਮੀਨ ਬੰਤ ਸਿੰਘ ਨੂੰ ਦੇ ਗਿਆ। ਸੁਰਜਣ ਨੰਬਰਦਾਰ ਤਾਂ ਪੱਕ ਬਣਾਈ ਬੈਠਾ ਸੀ, ਉਹ ਮੌਕੇ ਦੀ ਤਾੜ ਸੀ ਕਿ ਕਿਵੇਂ ਗਰਜੇ ਦੀ 4 ਕਿੱਲੇ ਦਾ ਮਾਲਕ ਬਣਨ ਤੋਂ ਬੰਤ ਸਿੰਘ ਨੂੰ ਰੋਕਿਆ ਜਾਏ। ਉਹਨਾਂ ਨੇ ਪਤਾ ਵੀ ਨਹੀਂ ਲੱਗਣ ਦਿੱਤਾ ਕਦੋਂ ਅਕਾਲਗੜ੍ਹ ਤਹਿਸੀਲਦਾਰ ਦੀ ਕਚਹਿਰੀ ਗਏ, ਕਿਹੜੇ ਵੇਲੇ ਵਸੀਅਤ ਪੇਸ਼ ਕਰਕੇ ਬੰਤ ਸਿੰਘ ਨੇ ਆਪਣਾ ਨਾਂ ਗਰਜਾ ਸਿੰਘ ਦੀ 4 ਕਿੱਲੇ ਜ਼ਮੀਨ ਦਾ ਇੰਤਕਾਲ ਕਰਵਾ ਲਿਆ। ਬੰਤ ਨੇ ਪਿੰਡ ਦੇ ਪਟਵਾਰੀ ਨੂੰ ਗੱਠਿਆ, ਪਟਵਾਰੀ ਦੇ ਨੰਬਰ ਦੇ ਕੇ ਅਰਜੀ ਨਵੀਸ ਰਾਹੀਂ ਤਹਿਸੀਲਦਾਰ ਨੂੰ ਪੈਸੇ ਦਿੱਤੇ ਅਤੇ ਇੰਤਕਾਲ ਹੋ ਗਿਆ। ਕਚਹਿਰੀਆਂ 'ਚ ਅਜਿਹਾ ਕੁਝ ਨਿੱਤ ਹੀ ਹੁੰਦਾ ਰਹਿੰਦਾ ਸੀ। ਅਰਜੀ ਨਵੀਸ ਤਹਿਸੀਲਦਾਰ ਦਾ ਪੱਕਾ ਏਜੰਟ ਸੀ, ਪੈਸੇ ਤਾਂ ਅਰਜੀ ਨਵੀਸ ਕੋਲ ਹੀ ਜਮ੍ਹਾਂ ਹੋ ਜਾਂਦੇ ਸੀ। ਕਿੱਲਿਆਂ ਦੇ ਹਿਸਾਬ ਪਟਵਾਰੀ ਨੂੰ ਵੀ ਪਹਿਲਾਂ ਦਿੱਤੇ ਜਾਂਦੇ। ਪਿੰਡਾਂ 'ਚ ਪਟਵਾਰੀ ਜੱਟਾਂ ਦਾ ਰੱਬ ਹੁੰਦਾ, ਇਹ ਰੱਬ ਇੱਕ ਜੱਟ ਦੀ ਕਿਸਮਤ ਬਣਾ ਦਿੰਦਾ, ਦੂਜੇ ਜੱਟ ਦੀ ਕਿਸਮਤ 'ਚ ਵੱਟੇ ਪਾ ਦਿੰਦਾ। ਪਟਵਾਰੀ ਜ਼ਮੀਨ ਤੱਕ ਹੀ ਕਿਸੇ ਦੀ ਜ਼ਿੰਦਗੀ ਦਾ ਇੰਤਕਾਲ ਵੀ ਕਰਵਾ ਸਕਦਾ। ਕੋਠੇ ਤੋਂ ਉਡਕਾਵਾਂ ਸਦ ਪਟਵਾਰੀ ਨੂੰ, ਜਿੰਦ ਮਾਹੀਏ ਦੇ ਨਾਂ ਲਾਵਾਂ। ਸੁਰਜਣ ਨੰਬਰਦਾਰ ਨੂੰ 2-3 ਦਿਨ ਹੀ ਪਤਾ ਲੱਗ ਗਿਆ ਕਿ ਇੰਤਕਾਲ ਹੋ ਗਿਆ। ਉਹਨੇ ਝੱਟ ਵਕੀਲ ਕਰਕੇ ਮੁਕੱਦਮਾ ਠੋਕਤਾ ਕਿ ਵਸੀਅਤ ਝੂਠੀ ਹੈ, ਗਵਾਹ ਝੂਠ ਬੋਲਦੇ ਆ, ਇੰਤਕਾਲ ਰੱਦ ਕੀਤਾ ਜਾਏ। ਗਰਜਾ ਸਿੰਘ ਉਹਦਾ ਵੀ ਸਕਾ ਤਾਇਆ ਸੀ। ਉਹਨਾਂ ਦੇ ਖਾਨਦਾਨ 'ਚੋਂ 3 ਪਰਿਵਾਰ ਹੀ ਬਾਕੀ ਸੀ, ਇੱਕ ਗਰਜਾ ਸਿੰਘ, ਦੂਜਾ ਬੰਤ ਸਿੰਘ, ਤੀਜਾ ਪਰਿਵਾਰ ਉਹ ਆਪ ਨੰਬਰਦਾਰ ਸੁਰਜਣ ਸਿੰਘ। ਸੋ ਉਹਦੀ 4 ਕਿੱਲੇ ਜ਼ਮੀਨ ਦਾ ਇੰਤਕਾਲ ਰੱਦ ਕਰਕੇ ਅੱਧਾ ਹਿੱਸਾ ਸੁਰਜਣ ਸਿੰਘ ਨੂੰ ਮਿਲਣਾ ਚਾਹੀਦਾ। ਮੁਕੱਦਮਾ ਅਕਾਲਗੜ੍ਹੀ ਜੱਜ ਦੀ ਕਚਹਿਰੀ 'ਚ ਹੋਇਆ, ਬੰਤ ਸਿੰਘ ਨੇ ਵੀ ਵਕੀਲ ਖੜਾ ਕਰ ਲਿਆ। ਜਦੋਂ ਗਰਜਾ ਸਿੰਘ ਆਪਣੀ ਹੱਥੀ ਬੰਤ ਸਿੰਘ ਦਾ ਨਾਮ ਵਸੀਅਤ ਕਰਵਾ ਕੇ ਗਿਆ ਤਾਂ 4 ਕਿੱਲੇ ਦਾ ਮਾਲਕ ਹੁਣ ਬੰਤ ਸਿੰਘ ਹੀ ਹੈ। ਜੱਜ ਨੇ ਗਰਜਾ ਸਿੰਘ ਦੀ 4 ਕਿੱਲੇ ਜ਼ਮੀਨ 'ਤੇ ਕਬਜ਼ਾ ਕਰਨ ਤੋਂ ਰੋਕ ਲਾ ਦਿੱਤੀ। ਜਿੰਨਾ ਚਿਰ ਤੱਕ ਕੋਈ ਫੈਸਲਾ ਨਹੀਂ ਹੋ ਜਾਂਦਾ ਇਸ 4 ਕਿੱਲੇ ਦੇ ਟੱਕ ਨੂੰ ਕੋਈ ਵੀ ਵਾਹੇਗਾ ਬੀਜੇਗਾ ਨਹੀਂ। ਮੁਕੱਦਮਾ ਲੰਬਾ ਪੈਂਦਾ ਗਿਆ, ਪਹਿਲਾਂ ਤਾਂ ਪੁੱਛ ਪੜਤਾਲ ਹੁੰਦੀ ਰਹੀ, ਫਿਰ ਤਰੀਕਾਂ ਪੈਣ ਲੱਗੀਆਂ। ਦੋਵੇਂ ਧਿਰਾਂ ਦੇ ਵਕੀਲ ਪੈਸੇ ਖਾ ਰਹੇ ਸੀ, ਨਵੇਂ ਨਵੇਂ ਨੁਕਤੇ ਪੇਸ਼ ਕਰਦੇ, ਕਿਤਾਬਾਂ 'ਚੋਂ ਦਲੀਲਾਂ ਦਿੱਤੀਆਂ ਜਾਂਦੀਆਂ। ਸੁਰਜਣ ਅਤੇ ਬੰਦ ਹਰ ਤਰੀਕ ਉੱਤੇ ਪੂਰੀ ਤਿਆਰੀ ਨਾਲ ਪਹੁੰਚਦੇ। ਦੋਵੇਂ ਧਿਰਾਂ ਦੇ ਵਕੀਲ ਹਰ ਤਰੀਕ ਉੱਤੇ ਆਖਦੇ ਕਿ ਅਗਲੀ ਤਰੀਕ 'ਤੇ ਫੈਸਲਾ ਹੋ ਜਾਣਾ ਚਾਹੀਦਾ। ਜੱਜ ਦਾ ਵਰਤਾਓ ਦੇਖ ਕੇ ਅੰਦਾਜ਼ਾ ਲਾਉਂਦੇ ਬਸ, ਹੋਰ ਉਹਨਾਂ ਕੋਲ ਕਿਹੜੀ ਭਵਿੱਖਬਾਣੀ ਸੀ। ਮੁਕੱਦਮਾ ਪੂਰੇ 10 ਸਾਲ ਚੱਲਦਾ ਰਿਹਾ। ਦੋਵੇਂ ਧਿਰਾਂ ਦੀ ਹਿੰਡ ਫੜੀ ਹੋਈ ਸੀ, ਹਰ ਤਰੀਕ 'ਤੇ ਜਾਣ ਵਿੱਚ ਖਰਚ ਹੁੰਦਾ। ਦੋਵੇਂ ਧਿਰਾਂ ਆਸ ਦਾ ਪੱਲਾ ਫੜੀ ਬੈਠੀਆਂ ਸੀ। ਗਰਜੇ ਵਾਲੀ 4 ਕਿੱਲੇ ਜ਼ਮੀਨ ਤੱਪੜ ਬਣ ਚੁੱਕੀ ਸੀ। ਉਸ 'ਚ ਆਪ ਮੁਹਾਰੀਆਂ, ਕਿੱਕਰਾਂ, ਬੇਰੀਆਂ, ਝਾੜ, ਮਲੇ, ਬੂਟੀਆਂ, ਕਰੀਰ ਅਤੇ ਅੱਕਾਂ ਦੇ ਬੂਝੇ ਉੱਗ ਖੜ੍ਹੇ ਸੀ। ਜਿੱਥੇ ਕਿਤੇ ਧਰਤੀ ਰੁੱਖਾਂ ਦੇ ਹਾਣ ਦੀ ਨਹੀਂ ਸੀ, ਉੱਥੇ ਜੰਗਲੀ ਬੂਟੀਆਂ ਅਤੇ ਘਾਹ ਸੀ। ਇਸ ਜ਼ਮੀਨ ਕੋਲ ਦੀ ਲੋਕ ਲੰਘਦੇ ਤਾਂ ਗੱਲ ਛਿੜ ਜਾਂਦੀ। ਆਖਿਆ ਜਾਂਦਾ ਜਿੰਨੇ ਮੁੱਲ ਦੀ ਇਹ ਜ਼ਮੀਨ ਹੈ, ਉਦੋਂ ਵੱਧ ਤਾਂ ਦੋਵੇਂ ਘਰ ਮੁਕੱਦਮੇ 'ਤੇ ਲਾ ਚੁੱਕੇ ਹੋਣਗੇ, ਕੀ ਘੱਟ ਲੈਣਗੇ? ਐਵੇਂ ਬਸ ਅੜੀ ਫੜ ਰੱਖੀ ਹੈ ਨੰਬਰਦਾਰਾਂ 'ਤੇ ਬੰਤ ਕਿਆਂ ਨੇ। ਜ਼ਮੀਨ ਦਾ ਨਾਂ ਗਰਜੇ ਔਤ ਵਾਲੀ ਪੈ ਚੁੱਕਿਆ ਸੀ। ਸਾਥ 'ਚ ਬੈਠੇ ਲੋਕ ਕਦੇ ਕਦੇ ਗੱਲ ਛੇੜਦੇ, ਉਹ ਗਰਜੇ ਔਤ ਵਾਲੀ ਨੇ ਤਬਾਹ ਕਰਤਾ ਦੋਹਾਂ ਘਰਾਂ ਨੂੰ, ਕੀ ਕੱਢ ਲੈਣਗੇ ਭਲਾ? ਅਖੀਰ ਫੈਸਲਾ ਹੋਇਆ ਸੀ ਤਾਂ ਬੰਤ ਸਿੰਘ ਦੇ ਹੱਕ 'ਚ, ਵਸੀਅਤ ਨੂੰ ਸਹੀ ਪਾਇਆ ਗਿਆ। ਨੰਬਰਦਾਰ ਸੁਰਜਣ ਸਿੰਘ ਮੂੰਹ ਦੇਖਦਾ ਰਹਿ ਗਿਆ। ਜਿਸ ਦਿਨ ਫੈਸਲਾ ਹੋਇਆ ਸੁਰਜਣ ਸਿੰਘ ਅਕਾਲਗੜ੍ਹੋਂ ਮੁੜ ਕੇ ਘਰ ਆਇਆ ਤਾਂ ਸਾਰੇ ਟੱਬਰ 'ਚ ਮੌਤ ਜਿਹਾ ਅਫਸੋਸ ਸੀ, ਜਿਵੇਂ ਉਹਨਾਂ ਦਾ ਕੋਈ ਖਰਾ ਪਿਆਰਾ ਮਰ ਗਿਆ ਹੋਵੇ। ਇਹ ਖਾਮੋਸ਼ੀ ਕਿੰਨੇ ਦਿਨ ਮੌਤ ਦੇ ਪਰਛਾਵੇਂ ਵਾਂਗ ਉਹਨਾਂ ਦੇ ਘਰ 'ਚ ਬੈਠੀ ਰਹੀ। ਨੰਬਰਦਾਰ ਸੁਰਜਣ ਸਿੰਘ ਨੂੰ ਪੂਰੀ ਰੜਕ ਸੀ, ਇੱਕ ਕੰਡਾ ਉਹਦੀ ਸੋਚ 'ਚ ਬੁਰੀ ਤਰ੍ਹਾਂ ਅਟਕ ਗਿਆ। ਇਹ ਕੰਡਾ ਨਿਕਲਦਾ ਨਹੀਂ ਸੀ, ਇਹ ਪੀੜ ਮਿਟਦੀ ਨਹੀਂ ਸੀ। ਮੁਕੱਦਮਾ ਜਿੱਤਣ ਬਾਅਦ ਬੰਤ ਨੇ ਗਰਜੇ ਵਾਲੀ 4 ਕਿੱਲੇ ਜ਼ਮੀਨ ਐਨ ਸੁਆਰ ਲਈ। ਅਵਾਰਾ ਰੁੱਖ ਕੱਢ ਕੇ ਪਰੇ ਮਾਰੇ, ਘਾਹ ਬੂਝੇ ਸਭ ਪੁੱਟ ਦਿੱਤੇ, ਲੋਹੇ ਦੇ ਹਲਾਂ ਨਾਲ ਟਰੈਕਟਰ ਫਰਵਾ ਦਿੱਤਾ। ਕਿੰਨੇ ਚਿਰਾਂ ਤੋਂ ਧਰਤੀ ਜੋ ਵੀਰਾਨ ਪਈ ਸੀ, ਲੋਹੇ ਦੇ ਹਲ ਚਲਾਏ ਤੋਂ ਲਸ ਲਸ ਕਰਨ ਲੱਗੀ, ਜਿਵੇਂ ਲਵੇਰੀ ਦੁੱਧ ਲਈ ਲਾਈ ਖੜੀ ਹੋਵੇ।
ਗਰਜੇ ਵਾਲੀ ਸਵਾਰੀ ਵਾਹੀ ਜ਼ਮੀਨ ਦੇ ਕੇ ਨੰਬਰਦਾਰ ਸੁਰਜਣ ਸਿੰਘ ਨੂੰ ਡੋਬ ਪੈਂਦੀ। ਉਹਦੀ ਕੋਈ ਵਾਹ ਨਾ ਜਾਂਦੀ, ਉਹ ਦੰਦ ਪੀਹ ਕੇ ਰਹਿ ਜਾਂਦਾ। ਉਹਦੇ ਪੈਰਾਂ ਥੱਲੇ ਅੱਗ ਮੱਚਦੀ, ਕਿਵੇਂ ਬਦਲਾ ਲਵੇ ਉਹ ਆਪਣੀ ਹਾਰ ਦਾ। ਸਾਲ 6 ਮਹੀਨੇ ਮਸਾਂ ਗੁਜ਼ਰੇ, ਗਰਜੇ ਵਾਲਾ ਜ਼ਮੀਨ ਦਾ ਫੈਸਲਾ ਹੋਏ ਕਿ ਚੰਦਰ ਪ੍ਰਕਾਸ਼ ਦਾ ਕਤਲ ਹੋ ਗਿਆ। ਲਾਸ਼ ਡਰੇਨ ਦੇ ਪੁਲ ਥੱਲੇ ਗੰਦੇ ਪਾਣੀ ਦੇ ਚਿੱਕੜ 'ਚ ਪਈ ਸਭ ਦੇਖਦੇ ਖਾ ਰਹੇ ਸੀ। ਸੁਰਜਣ ਵੀ ਗਿਆ। ਦੇਸ ਰਾਜ ਜਦੋਂ ਵੀ ਪਿੰਡ ਜਾਂਦਾ ਕਈ ਘਰਾਂ 'ਚ ਜਾ ਕੇ ਆਉਂਦਾ। ਉਹ ਪਿੰਡੀ ਵਾਲੀ ਘਰਾਂ 'ਚ ਵੀ ਗੇੜਾ ਮਾਰਦਾ, ਦਿਆਲ ਦੇ ਘਰ ਜਾਂਦਾ, ਗੱਲਾਂ ਸੁਣ ਕੇ ਆਉਂਦਾ। ਸੁਰਜਣ ਜਦੋਂ ਜਿਉਂਦਾ ਸੀ ਉਦੋਂ ਅੰਦਰਲੇ ਘਰ ਜਾਂਦਾ ਸੀ। ਦੇਸ ਰਾਜ ਦਾ ਬੰਤ ਸਿੰਘ ਦੇ ਘਰ ਵੀ ਆਉਣ ਜਾਣ ਸੀ। ਜਿੰਨੇ ਸਾਲ ਮੁਕੱਦਮਾ ਚੱਲਦਾ ਰਿਹਾ ਦੇਸ ਰਾਜ ਨੂੰ ਕੱਲੀ ਕੱਲੀ ਗੱਲ ਦਾ ਪਤਾ ਸੀ। ਫਿਰ ਜਦੋਂ ਬੰਤ ਸਿੰਘ ਅਤੇ ਉਹਦੇ ਮੁੰਡੇ ਗੁਰਜੰਟ ਨੂੰ 20 ਸਾਲੀ ਹੋਈ, ਕਈ ਸਾਲਾਂ ਬਾਅਦ ਸੁਰਜਣ ਨੰਬਰਦਾਰ ਵੀ ਨਾ ਰਿਹਾ, ਅਤੇ ਫਿਰ ਜਦੋਂ ਬੰਤ ਅਤੇ ਗੁਰਜੰਟ ਛੁੱਟ ਕੇ ਆ ਗਏ, ਹਾਲਾਤ ਦਾ ਨਕਸ਼ਾ ਹੀ ਬਦਲ ਗਿਆ। ਤਾਂ ਵੀ ਦੇਸ ਰਾਜ ਦਾ ਉਹਨਾਂ ਘਰਾਂ 'ਚ ਜਾਣ ਆਉਣਾ ਮੁੱਕਿਆ ਨਹੀਂ। ਇੱਕ ਗੱਲ ਦਾ ਪੱਕਾ ਸੀ ਦੇਸ ਰਾਜ, ਉਹ ਇੰਨੇ ਘਰਾਂ 'ਚ ਜਾਣ ਆਉਣ ਰੱਖਦਾ ਸੀ, ਸਭ ਦੀਆਂ ਸੁਣ ਲੈਂਦਾ, ਸੁਝਾਅ ਵੀ ਦਿੰਦਾ, ਪਰ ਇੱਕ ਘਰ ਦੀ ਦੂਜੇ ਘਰ ਗੱਲ ਨਹੀਂ ਕਰਦਾ ਸੀ। ਸਭ ਉਹਨੂੰ ਆਪਣਾ ਜਾਣਦੇ ਸੀ, ਆਪਦੀ ਬੁੱਕਲ ਸਮਝਦੀ। ਇਹ ਬੁੱਕਲ ਦਾ ਰਿਸ਼ਤਾ ਹੀ ਦੇਸ ਰਾਜ ਨੂੰ ਬਚਾਈ ਜਾਂਦਾ। ਉਹਦੇ ਢਿੱਡ 'ਚ ਸਭ ਦੇ ਦੁੱਖ ਸੁੱਖ ਸਨ। ਇੱਕ ਤਰ੍ਹਾਂ ਨਾਲ ਦੇਸ ਰਾਜ ਦੌਲਤਪੁਰ ਪਿੰਡ ਦੀ ਅੰਮਾ ਸੀ। ਧੰਨਵਾਦ।